ਕਾਂਗਰਸ ਪਾਰਟੀ ਦੇ ਵਿਧਾਇਕ ਸੁਖਪਾਲ ਸਿੰਘ ਖਹਿਰਾ ਨੂੰ ਵਿਰੋਧੀ ਧਿਰ ਦੇ ਆਗੂ ਨਾਭਾ ਜੇਲ੍ਹ ਵਿੱਚ ਮੁਲਾਕਾਤ ਕਰਨ ਲਈ ਪਹੁੰਚੇ। ਨਾਭਾ ਦੀ ਜੇਲ੍ਹ ਵਿੱਚ ਬੰਦ ਕਾਂਗਰਸ ਪਾਰਟੀ ਦੇ ਵਿਧਾਇਕ ਸੁਖਪਾਲ ਸਿੰਘ ਖਹਿਰਾ ਨੂੰ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ, ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ, ਸਾਬਕਾ ਮੁੱਖ ਮੰਤਰੀ ਸਾਧੂ ਸਿੰਘ ਧਰਮਸੋਤ ਨਾਭਾ ਜੇਲ੍ਹ ਵਿੱਚ ਮੁਲਾਕਾਤ ਕਰਨ ਲਈ ਪਹੁੰਚੇ। ਮੁਲਾਕਾਤ ਕਰਨ ਤੋਂ ਬਾਅਦ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਨੇ ਗੱਲਬਾਤ ਕਰਦਿਆਂ ਕਿਹਾ ਹੈ ਕਿ ਪੰਜਾਬ ਸਰਕਾਰ ਬਦਲਾਖੋਰੀ ਦੀ ਨੀਤੀ 'ਤੇ ਉਤਰ ਆਈ ਹੈ। ਉਹਨਾਂ ਕਿਹਾ ਹੈ ਕਿ ਪੰਜਾਬ ਸਰਕਾਰ ਆਉਣ ਵਾਲੇ ਦਿਨਾਂ ਵਿੱਚ ਸੁਖਪਾਲ ਸਿੰਘ ਖਹਿਰਾ ਤੇ ਹੋਰ ਵੀ ਪਰਚੇ ਦੇ ਸਕਦੀ ਹੈ। ਉਹਨਾਂ ਕਿਹਾ ਹੈ ਕਿ ਸੁਖਪਾਲ ਸਿੰਘ ਖਹਿਰਾ ਤੋਂ ਇਲਾਵਾ ਸਾਡੇ ਉੱਪਰ ਅਤੇ ਹੋਰ ਕਈ ਆਗੂਆਂ ਨੂੰ ਕਿਸੇ ਵੀ ਪਰਚੇ ਵਿੱਚ ਨਾਮਜ਼ਦ ਕਰ ਸਕਦੀ ਹੈ। ਚੰਨੀ ਨੇ ਦੱਸਿਆ ਹੈ ਕਿ ਡਿਬੇਟ ਨਹੀਂ, ਇਹ ਖੁੱਲ੍ਹਾ ਅਖਾੜਾ ਹੈ, ਅਖਾੜੇ ਲਾਉਣ ਜਾਣ ਦੀ ਹੈ। ਇਹਨਾਂ ਅਖਾੜਿਆਂ ਦੇ ਨਾਲ ਪਾਣੀ ਦਾ ਮਸਲਾ ਹੱਲ ਨਹੀਂ ਹੋਣਾ। ਅਕਾਲੀ ਦਲ ਦੇ ਯੂਥ ਆਗੂ ਬੰਟੀ ਰਮਾਣਾ ਦੀ ਗ੍ਰਿਫਤਾਰੀ 'ਤੇ ਵੀ ਚੰਨੀ ਨੇ ਕਿਹਾ ਹੈ ਕਿ ਬਦਲਾਖੋਰੀ ਤਹਿਤ ਬੰਟੀ ਰਮਾਣਾ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਸਾਬਕਾ ਮੰਤਰੀ ਸਾਧੂ ਸਿੰਘ ਧਰਮਸੋਤ ਨੇ ਕਿਹਾ ਹੈ ਕਿ ਸੁਖਪਾਲ ਸਿੰਘ ਖਹਿਰਾ ਸੌਂਗ ਕਲਾ ਦੇ ਵਿੱਚ ਹਨ ਅਤੇ ਵਿਧਾਨ ਸਭਾ ਚੋਣਾਂ 'ਤੇ ਵੱਡਾ ਬਿਆਨ ਦਿੱਤਾ ਹੈ ਕਿ ਸਾਰੀਆਂ ਸੀਟਾਂ 'ਤੇ ਕਾਂਗਰਸ ਵੱਡੀ ਜਿੱਤ ਹਾਸਲ ਕਰੇਗੀ। ਸਰਦਾਰ ਸੁਖਪਾਲ ਸਿੰਘ ਖਹਿਰਾ ਜਿਹੜੇ ਕਿ ਸਰਕਾਰ ਦੀਆਂ ਵਧੀਕੀਆਂ ਕਾਰਨ ਅੱਜ ਨਾਭਾ ਜੇਲ੍ਹ 'ਚ ਹੈ, ਉਹਨਾਂ ਨੂੰ ਮਿਲ ਕੇ ਆਇਆ। ਹਾਲਾਂਕਿ ਬਹੁਤ ਪ੍ਰੈਸ਼ਰ ਹੈ ਉਹਨਾਂ 'ਤੇ, ਬਹੁਤ ਜ਼ਿਆਦਾ ਉਹਨਾਂ ਨੂੰ ਤੰਗ ਕੀਤਾ ਗਿਆ ਪਿਛਲੇ ਦਿਨਾਂ 'ਚ, ਪਰ ਫਿਰ ਵੀ ਉਹ ਬਿਲਕੁਲ ਮਰਦਾਂ ਦੀ ਤਰ੍ਹਾਂ, ਉਹਨਾਂ ਦਾ ਮਨੋਬਲ ਬਹੁਤ ਅੱਛਾ ਹੈ ਅਤੇ ਮੈਨੂੰ ਇਸ ਗੱਲ ਨੂੰ ਚੰਗਾ ਲੱਗਿਆ ਕਿ ਉਹ ਮਨੋਬਲ ਉਹਦਾ ਅੱਛਾ ਹੈ। ਇਹ ਜਿਹੜਾ ਇਹਨਾਂ ਪਰ ਕੇਸ ਬਣਾਏ ਜਾ ਰਹੇ ਹੈ ਜਾਂ ਬਣਾਇਆ ਗਿਆ ਹੈ, ਇਹ ਟੋਟਲੀ ਇੱਕ ਵੈਂਡੈਟਾ ਹੈ। ਹਰ ਤਰ੍ਹਾਂ ਦੇ ਨਾਲ ਉਸਦੀ ਆਵਾਜ਼ ਨੂੰ ਔਰ ਲੋਕਾਂ ਦੀ ਆਵਾਜ਼ ਨੂੰ ਜਿਹੜਾ ਦਬਾਉਣ ਦੀ ਇੱਕ ਬਹੁਤ ਬੜੀ ਸਾਜਿਸ਼ ਔਰ ਕੋਸ਼ਿਸ਼ ਹੈ, ਔਰ ਬੜੀ ਤਕੜੀ ਸਾਜਿਸ਼ ਕਰਕੇ ਇਹਨਾਂ ਨੂੰ ਫਸਾਇਆ ਗਿਆ। ਅਤੇ ਮੈਨੂੰ ਇਹ ਵੀ ਖਦਸ਼ਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਕੇਸ ਇਹਦੇ 'ਤੇ ਪਾਏ ਜਾਣਗੇ, ਕਿਉਂਕਿ ਸਾਡਾ ਕੁਲਵੀਰ ਸਿੰਘ ਜੀਰੇ ਨੂੰ ਫੜਿਆ ਹੋਇਆ ਸੀ, ਉਹ ਨਿਕਲ ਲੱਗਿਆ ਇੱਕ ਹੋਰ ਕੇਸ ਪਾ ਤਾ, ਹੁਣ ਇਹਦੀ ਜ਼ਮਾਨਤ ਹੋਣ ਲੱਗੇਗੀ ਤਾਂ ਹੋਰ ਕੇਸ ਪਾਉਣਗੇ। ਇਹ ਸਰਕਾਰ ਇਸੇ ਤਰ੍ਹਾਂ ਚੱਲ ਰਹੀ ਹੈ ਅਤੇ ਇਸੇ ਤਰ੍ਹਾਂ ਇਹਨਾਂ ਨੇ ਕਰਦੇ ਰਹਿਣਾ ਧੱਕਾਸ਼ਾਹੀ। ਅਤੇ ਕਾਂਗਰਸ ਪਾਰਟੀ ਔਰ ਹਰ ਪੰਜਾਬ ਦਾ ਬੰਦਾ ਇਸ ਗੱਲ ਨੂੰ ਸਮਝਦਾ ਕਿ ਇਹ ਸਾਰਾ ਕੁਛ ਲੀਡਰਸ਼ਿਪ ਨੂੰ ਖਤਮ ਕਰਨ ਵਾਸਤੇ ਕੀਤਾ ਜਾ ਰਿਹਾ ਹੈ, ਵਿਰੋਧ ਨੂੰ ਦਬਾਉਣ ਵਾਸਤੇ ਕੀਤਾ ਜਾ ਰਿਹਾ ਹੈ, ਅਤੇ ਪੰਜਾਬੀਆਂ ਨੂੰ ਦਬਾ ਕੇ ਰਾਜ ਕਰਨ ਦੀ ਜਿਹੜੀ ਕੋਸ਼ਿਸ਼ ਹੈ ਉਹ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਕਰ ਰਹੀ ਹੈ। ਸੁਖਪਾਲ ਸਿੰਘ ਖਹਿਰੇ ਨੂੰ ਮਿਲ ਕੇ ਆਏ ਨੇ? ਦੇਖੋ, ਰੂਟੀਨ 'ਚ ਸਾਰੇ ਬੰਦੇ ਆ ਰਹੇ ਨੇ, ਬਾਜਵਾ ਸਾਹਿਬ ਵੀ ਮਿਲ ਕੇ ਗਏ ਨੇ, ਮੈਂ ਵੀ ਮਿਲ ਕੇ ਆਇਆ, ਔਰ ਚੰਗੀ ਸਿਹਤ ਉਹਨਾਂ ਦੀ ਠੀਕ ਨੇ। ਕਿਸ ਤਰ੍ਹਾਂ ਦੇਖ ਰਹੇ ਹੋ ਇਸ ਤਰ੍ਹਾਂ ਦਾ ਰਵੱਈਆ ਸਰਕਾਰ ਦਾ? ਇਹ ਸਰਕਾਰ ਦਾ ਰਵੱਈਆ ਤੁਹਾਡੇ ਸਾਹਮਣੇ ਹੈ, ਔਰ ਮੈਂ ਤਾਂ ਇੰਨਾ ਹੀ ਕਹਾਂਗਾ ਕਿ ਆਪਣੇ ਦੋਸਤ ਨੂੰ, ਆਪਣੇ ਮਿੱਤਰ ਨੂੰ, ਪਾਰਟੀ ਦਾ ਸਾਡਾ ਕੁਲੀਗ, ਉਹਨੂੰ ਮਿਲਣ ਆਏ ਸੀ, ਮਿਲਣ ਦਾ ਇਨਸਾਨੀਅਤ ਤੌਰ 'ਤੇ ਫਰਜ਼ ਵੀ ਹੈ। ਲੋਕ ਸਭਾ ਚੋਣਾਂ ਕਿਸ ਤਰ੍ਹਾਂ ਦੇਖ ਰਹੇ? ਲੋਕ ਸਭਾ ਚੋਣਾਂ ਤਾਂ ਤਿਆਰੀਆਂ 'ਚ ਤਾਂ ਕਾਂਗਰਸ ਪਾਰਟੀ ਭਾਵੇਂ ਅੱਜ ਕਰਾ ਲੈਣ। ਕਿਸ ਤਰ੍ਹਾਂ ਦੇ ਹਾਲਾਤ ਨੇ? ਹਾਲਾਤ ਬਹੁਤ ਵਧੀਆ ਨੇ, ਤਾਂ ਲੋਕ ਦੱਸਣਗੇ, ਇਹ ਜਨਤਾ ਦਾ ਕੰਮ ਹੈ, ਜਨਤਾ ਨੇ ਦੱਸਣਾ, ਪਤਾ ਲੱਗ ਜੂਗਾ ਜਦੋਂ ਸੰਦੂਖੜੀਆਂ ਖੁੱਲਣਗੀਆਂ। ਤਾਂ ਮੈਂ ਤਾਂ ਆਸ ਕਰਦਾ ਕਿ ਕਾਂਗਰਸ ਪਾਰਟੀ 13 ਦੀਆਂ 13 ਸੀਟਾਂ ਜਿੱਤੇਗੀ। ਕੱਲ੍ਹ ਵੀ ਮੋਹਾਲੀ ਈਡੀ ਅੱਗੇ ਪੇਸ਼ ਹੋਏ ਨੇ ਸੁਖਪਾਲ ਖਹਿਰਾ, ਕਿਵੇਂ ਦੇਖਦੇ? ਇਹ ਤਾਂ ਖਹਿਰਾ ਸਾਹਿਬ ਨੂੰ ਦੱਸਣਗੇ, ਮੈਂ ਤਾਂ ਨਹੀਂ ਦੱਸ ਸਕਦਾ ਸੀ।